तस्वीर क्या बात है। यार की सवाल कटी हो रहे हैं दसो तीन उत्तों ने यार सवाल लंबा मैं तकरीबन 5-6 साल शो नहीं किया 2019 शेख साहब तो फारग होकर कुछ देर पहला मियां साहब वाल आ गए थे गेट टूगैदर कुछ दोस्त सारे मेरे आए हुए ने थे माशाल्लाह तुहानू कोई तस्वीरां दिखाईआं ने रंगीन जीआं ते फिर नाल इहनां नाल कोई गपशप वी करदे आं कोई काफ़ी रौनकी बंदे वी साडे कोल आए हुए ने जी। हाँ जी सोहणा सोहणा मुखड़ा तां है ही है ना। हाँ जी जी गल ये है कि जदों ना मैं ना अपना शबीर भाई कट च गया ना तो ऐलान करता पिया अपना जड़े अपना अंसारी भाई की नाम उन्हों का वकार भाई। हाँ वकार भाई कहते जी के जनाब कसूर दे सोने मुंडे। हाँ मैं फिर मैं क्या यार लफ्ज़ तो बहुत खूबसूरत है। हाँ तो वैसे फिर मैं गौर किया तो वैसे खरादिया है भी सोना गल तो सही सच्ची गल मैं क्या यार गल तो ठीक हो गई है ते ओ चलो एक बहाना ही है बैठन उठन का तो मैं कहा चलो अस भी सोना मुंडा चेक करके देख लें भाई। वो फिर मैं फोन किया तो उन्होंने मेहरबानी है सोना मुंडा भी आया जनाब तो मैं उधर भी जावगा तू अच्छा तू कि शक तो नहीं पाया कि मैं सोना कह रहा तुम ये गल कढ़ो बाप जेन चो बहर कढ़ो तुम सोने नहीं हो सकते भाई जी कि हो सकता लोरी शबीर भाई माशाल्लाह जी साढ़े नाल जी नाल साढ़े फादर भी साहब साढ़े नाल आए जी यूए तो जी जी वेलकम हो गया जी दोस्तों जदी मलक की रवायत तो यही रही हमेशा कि जिते आईए तो फिर छोटी मोटी गपशप नाल नाल हो जाती है तो गपशप के नाल नाल जो दोस्त कट्ठे हो जाते हैं रौनक लग जाती है। सच ना जोड़ा ना प्रोग्राम मैं करना नहीं सी ये सिर्फ ये सगा कि सुबह ना मियाँ साहब को आज टाइम दिता गया सुबह मियाँ साहब ना गपशप लगनी है को 11 बजे तकरीबन 10 to 11 बजे असं अच्छे कबूतर दिखावे सुबह दोस्त टाइम नोट कर लैन तो इस भी गपशप होंगी नाल मियाँ साहब नू नाल लैने तो अच्छा गल शबीर साहब ये है कि हर बंदे नू ये वहम पै गया कि मैं सोना लेकिन जिथे मेरा सोना है ना उत्थे तुसी नहीं है। हाँ जी तो गल है कि असी तो उस तो बाद सारियां शक्लां उस तो बाद है सारियां जी सब तो पहली जी शबीह जी बनाई गई है ना वो मेरे सोने की बनाई गई है उस सोने तो बाद फिर सारियां जड़ियां ताड़ियां सारी शक्लां जड़ियां ना इस उस बिल्कुल शक्लां तो बाद शक्ल तो तुहानू जनाब असी अपने शो च वेलकम करते हैं शबीर भाई तो तुहाडा भी जिहड़ा ना हमेशा हसदा मुस्कुरांदा चेहरा इदां रहे जी हमेशा लो जी एक साडा सोना इधर भी आ जाए जनाब जी। हाँ भाई सुनया की हाल चाल है ठीक ठाक लो जी जनाब सरदार खरादिया जी मेरा बहुत ही प्यारा जनाब दोस्त जी हाफिज जवेद छोटा डॉन फैसलाबाद चैंपियन इतने साढ़े प्लेयर ने जी उन्होंने जनाब पोतरे शिगर जी उस्ताद फयाज रंगा के जनाब शिगिरद होए ने हूँ जी जो मैं पिछली दफा आया सीना तो भी साढ़े नाल मिलने वास्ते आए ने सानू तो मैंने बहुत खुशी हुई है जी की हाल चाल भरा दा ठीक ठाक है माशाल्लाह ते दोस्तों के नाल जो आके बैठते मैं सुनया ज़्यादा गैट टूगैदर नहीं होंगे। हाँ जी घट बैठते हो इदा ही है ने। हाँ जी अज फिर तुम काबू किया जरा मतलब हाँ जी ठीक हो गया जी ठीक इस तरह ही इस तरह शहरदारी है ये छोटा जहा शहर है ये बहुत सारी असल साडा जो शौक जो है ना अपना जी इस तरह ही है लो जी नाल उधर जी अपना नासर भाई एडवांस ही मियाँ साहब के शिगिरद ने जी है जी एडवांस
ਹਾਂਜੀ ਨਾ ਵੀ ਕਾਫੀ ਹੈ ਜੀ। ਲਓ ਜੀ ਜਨਾਬ, ਮੇਰਾ ਖਿਆਲ ਹੈ ਹਰ ਕੀ ਜਿਹੜਾ ਸੀਜ਼ਨ ਦੇ ਵਿੱਚ ਚੱਪ ਚੁੱਪ ਬਹੁਤ ਉੱਡਣ ਗਿਆ ਕਿ ਹਾਂਜੀ ਸਾਹਮਣੇ ਆਉਣ ਗਿਆ ਜੀ ਕਿ ਮਾਸ਼ਾ ਅੱਲਾ ਜੀ। ਹਾਂਜੀ ਨਾਸਰ ਭਾਈ, ਤੁਹਾਨੂੰ ਵੀ ਆਪਣੇ ਸ਼ੋਅ 'ਚ ਵੈਲਕਮ ਕਰਦੇ ਹਾਂ ਜਨਾਬ ਅਸੀਂ ਜੀ। ਲਓ ਜੀ ਆਪਣਾ ਛਿੱਕਾ ਭਾਜਨ, ਮੈਨੂੰ ਸਹੀ ਨਾਂ ਨਹੀਂ ਆਉਂਦਾ, ਸ਼ਫੀਕ ਭਾਈ ਭਾਈ ਸ਼ਫੀਕ ਛਿੱਕਾ ਹੈ ਭਾਈ ਸ਼ਫੀਕ, ਕੀ ਹਾਲ ਹੈ? ਠੀਕ ਹੋ ਜੀ? ਇਹ ਵੀ ਜੀ ਜਨਾਬ ਮੀਆਂ ਸਾਹਿਬ ਦੇ ਸ਼ਾਗਿਰਦਾਂ ਜੀ। ਹਾਂਜੀ ਚਲੋ ਜੀ, ਤੁਹਾਨੂੰ ਵੀ ਵੈਲਕਮ ਹੈ ਜੀ। ਅਤੇ ਇੱਧਰ ਬਿੱਲਾ ਭਾਜਨ, ਅਤੇ ਮੈਂ 2-3 ਸਾਲ ਤੋਂ ਮਾਸ਼ਾ ਅੱਲਾ, ਕਿਉਂਕਿ ਮੈਂ ਜਦੋਂ ਪਹਿਲੀ ਦਫਾ ਆਇਆ ਸੀ ਬਿੱਲਾ ਭਾਜਨ ਨਾਲ ਪੁਰਾਣੇ ਛਾਤੇ ਮੇਰੀ ਮੁਲਾਕਾਤ ਹੋਈ 15 ਤੋਂ। ਯਾਰਾ ਕਿਆ ਬਾਤ ਹੈ, ਬਿੱਲਾ ਭਾਜਨ ਤਾਂ ਕੱਲ੍ਹ ਦੀ ਗੱਲ ਲੱਗਦੀ ਹੈ ਇਮਾਨਦਾਰੀ। ਓ ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕੀ ਹਾਲ ਚਾਲ ਹੈ ਬਿੱਲਾ ਭਾਜਨ? ਠੀਕ ਠਾਕ ਹੋ? ਤਿਆਰੀ ਸ਼ਿਆਰੀ ਅੱਛੀ ਹੋ ਰਹੀ ਜੀ? ਲਓ ਜੀ ਜਨਾਬ, ਉਹ ਸ਼ਖਸੀਅਤ ਕੋ ਜਿਹੜੇ ਕੋਲ ਮੈਂ ਬੈਠਾ ਹਾਂ ਜੀ ਇਸ ਟਾਈਮ ਜੀ, ਜਨਾਬ ਰੁਸਤਮ ਅਤੇ ਚੈਂਪੀਅਨ ਜਨਾਬ ਕਸੂਰ ਉਸਤਾਦ ਮੀਆਂ ਮਾਜਰ ਸਾਹਿਬ ਸਾਡੇ ਨਾਲ ਜੀ। ਮੀਆਂ ਸਾਹਿਬ ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਮੀਆਂ ਸਾਹਿਬ ਸੁਬਹਾ ਅਸੀਂ ਸ਼ੌਕ ਹੁਣ ਕਰਨਾ ਜੀ। ਠੀਕ ਹੈ ਜੀ, ਅਤੇ ਅੱਜ ਚੁੱਕੇ ਲੇਟ ਆਪਾਂ ਹੋ ਗਏ ਸੀਗੇ, ਲੇਟ ਦੀ ਵਜ੍ਹਾ ਤੋਂ ਆਪਾਂ ਜਿਹੜਾ ਨਾ ਹਾਂਜੀ ਹਨੇਰੇ ਦੀ ਵਜ੍ਹਾ ਤੋਂ ਨਾ ਆਪਾਂ ਉਹ ਨਹੀਂ ਅਟੈਂਡ ਕਰ ਸਕੇ, ਅਤੇ ਸੁਬਹਾ ਦੋਸਤਾਂ ਨੂੰ 10 ਤੋਂ 11 ਵਜੇ ਦਰਮਿਆਨ ਆਪਾਂ ਟਾਈਮ ਦੇਈਏ ਉਹਨਾਂ ਨੂੰ। ਠੀਕ ਹੈ ਨਾ ਜੀ, ਅਤੇ ਕਿਹੜੀਆਂ ਕੋਈ ਵਰਾਇਟੀਆਂ ਨਵੀਆਂ ਜਿਹੜੀਆਂ ਉਹ ਕੋਈ ਭਰਤੀ ਕੀਤੀਆਂ ਜਿਹੜੀਆਂ ਜਾਂ ਬਣਾਈਆਂ, ਕੋਈ ਨਵੀਂ ਮਿਹਨਤ ਜਿਹੜੀ ਕੀਤੀ ਹੈ ਉਹਦੇ 'ਚ? ਅੱਛਾ ਇਹ ਚ ਮੀਆਂ ਸਾਹਿਬ ਜਿਹੜੇ ਪੁਰਾਣੇ ਜਿਹੜੇ ਕਬੂਤਰ ਚੱਲੇ ਆ ਰਹੇ ਨੇ ਜਿਹੜੇ, ਉਹ ਜਦੋਂ ਤੁਸੀਂ ਹੁਣ ਦੁਬਾਰਾ ਇਹਨਾਂ ਨੂੰ ਕ੍ਰਾਸ ਮੈਚ ਕਰੋਗੇ ਤੇ ਕੋਈ ਕਲਰ ਕੁਲਰ ਦਾ ਫਰਕ ਆਏਗਾ ਉਹਨਾਂ ਦੀ ਅੱਖਾਂ ਦਾ ਤੇ ਕਲਰ ਦਾ ਇਹਨਾਂ ਦਾ ਸਾਰੀਆਂ ਦਾ? ਜੀ ਥੋੜਾ ਬਹੁਤਾ ਫਰਕ ਆਏਗਾ, ਫਿੱਕੇ ਹੋਣਗੇ ਜਾਂ ਥੋੜੇ ਗਹਿਰੇ ਹੋਣਗੇ। ਅੱਛਾ ਇਹ ਚੀਜ਼ਾਂ ਵਿੱਚ ਆਣਗੀਆਂ, ਸਹੀ ਹੋ ਗਿਆ ਜੀ, ਕਿਆ ਬਾਤ। ਲਓ ਜੀ ਸਾਡੇ ਨਾਲ ਜੀ ਸਾਡੇ ਫੈਸਲਾਬਾਦ ਦੇ ਚੁੰਦੇ ਚੁੰਦੇ ਤੇ ਸੋਹਣੇ ਸੋਹਣੇ ਪਲੇਅਰ ਜਨਾਬ ਹਾਫਜ਼ ਨਹੀਂ ਰਾਣਾ ਤਰਵੀਰ ਸਾਹਿਬ ਦੇ ਸ਼ਹੀਦ ਨੇ ਜੀ, ਆਕਾਸ਼ ਭਾਈ ਉਹ ਦਿੱਲੀ ਸੁੱਟੀ ਜਾ ਰਿਹਾ ਜੀ, ਉਹ ਤੁਹਾਡੇ ਅਤੇ ਮੇਰੇ ਵਾਸਤੇ ਜਨਾਬ ਜੀ। ਉਸਤਾਦ ਅਜ਼ਮਤ ਸਾਹਿਬ ਵੀ ਸਾਡੇ ਨਾਲ ਆਏ ਨੇ ਜੀ, ਮੇਰੇ ਨਾਲ ਇੱਕ ਮਾਸ਼ਾਅੱਲਾ ਸਿਲਸਿਲਾ ਜੁੜਨਾ ਸ਼ੁਰੂ ਹੋ ਗਿਆ ਜੀ। ਅੱਛਾ ਮੀਆਂ ਸਾਹਿਬ ਇਹ ਜਿਹੜੇ ਨਾ ਕਬੂਤਰ ਸਾਰਾ ਥੋੜ੍ਹਾ ਬਿੱਲਾ ਭਾਜਨ ਯਾਰਾ ਅੰਦਰ ਆਓ, ਉਸਤਾਦ ਹੋਰਾਂ ਨਾਲ ਥੋੜ੍ਹੀ ਗੁਫ਼ਤਗੂ ਹੋ ਰਹੀ ਹੈ, ਮਜ਼ਾ ਨਹੀਂ ਆ ਰਿਹਾ ਇਹਦਾ ਜੀ। ਉਸਤਾਦ ਮੋਹਤਰਮ, ਜਦੋਂ ਅਸੀਂ ਇਹਨਾਂ ਨੂੰ ਦੁਬਾਰਾ ਹੁਣ ਇਹਨਾਂ ਨੂੰ ਕ੍ਰਾਸ ਮੈਚ ਕਰਾਂਗੇ, ਫਿੱਕੇ ਜਾਂ ਗਹਿਰੇ ਜਿਹੜੇ ਹੋਣਗੇ, ਉਹਨਾਂ ਦੀ ਕੋਈ ਪ੍ਰਵਾਦਾ 'ਚ ਵੀ ਫਰਕ ਆਏਗਾ ਉਹਨਾਂ ਕਬੂਤਰਾਂ ਦੇ ਵਿੱਚ, ਜਾਂ ਕਿ ਉਸੇ ਤਰ੍ਹਾਂ ਹੀ ਬਸ ਥੋੜ੍ਹਾ ਬਹੁਤਾ ਕਲਰ ਦਾ ਫਰਕ ਆਏਗਾ ਨਾਲ? ਨਹੀਂ ਸਿਰਫ ਪ੍ਰਵਾਸ ਦਾ ਵੀ ਫਰਕ ਆਵੇਗਾ, ਹਾਂਜੀ ਸਿਰਫ ਥੋੜੀ ਬੰਤਰ ਦਾ ਪਰਾਂ ਦਾ ਤੇ ਲੋਕ ਦਾ ਫਰਕ ਆਏਗਾ। ਅੱਛਾ ਜਦੋਂ ਤੁਸੀਂ ਕ੍ਰਾਸ ਮੈਚ ਜਿਹੜਾ ਨਵਾਂ ਜਿਹੜਾ ਕਰਨਾ ਸ਼ੁਰੂ ਕਰੋ, ਪ੍ਰਵਾਸ 'ਚ ਨਹੀਂ ਫਰਕ ਆ ਸਕਦਾ, ਕਿਉਂਕਿ ਪ੍ਰਵਾਸ 'ਚ ਫਰਕ ਉਦੋਂ ਆਉਂਦਾ ਜਦੋਂ ਬਲੈਂਡ ਲੈਂਥ ਚੇਂਜ ਕਰੀਏ। ਹਾਂ ਯਾਨੀ ਕਿ ਤੁਹਾਡੇ ਹੈ ਉਹੀ ਹੈ ਸਿਲਸਿਲਾ ਸਾਰਾ, ਤੇ ਲੇਕਿਨ ਜਿਹੜਾ ਨਾ ਉਹ 'ਚ ਆਪਣਾ ਜਿਹੜੀ ਆਰਟੀਸ਼ਨ ਨਵੀਂ ਕਰਾਂਗੇ ਉਹ 'ਚ ਸਾਰਾ ਸਿਲਸਿਲਾ, ਪੱਟੀਆਂ ਪੱਠੇ ਨਿਕਲਦੇ ਨੇ, ਕੋਈ ਥੋੜਾ ਬਹੁਤ ਅੱਛਾ ਜ਼ਿਆਦਾ ਵੀ ਬਣ ਜਾਂਦਾ ਪੁਰਾਣਿਆਂ ਨੂੰ, ਥੋੜੀ ਜਿਹੀ ਕਮੀ ਪੇਸ਼ੀ ਵੀ ਆ ਜਾਂਦੀ ਹੈ, ਯਾਨੀ ਕਿ ਬਲੈਡ ਉਹ ਹੀ ਰਹੇ। ਅੱਛਾ ਮੀਆਂ ਸਾਹਿਬ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਸਵਾਲ ਇਹ ਕਰਦਾ, ਸੁਬਹਾ ਤੇ ਖੈਰ ਗੱਲਾਂ ਬਾਤਾਂ ਹੋਣਗੀਆਂ ਕਿ ਜਿੰਨੇ ਵੀ ਆਪਣੇ ਹੁਣ ਗਿਰਦੋਨਵਾਦ 'ਚ ਜਿੱਥੇ ਜਿੱਥੇ ਵੀ ਜਾਈਦਾ ਨਾ ਪੂਰੇ ਪਾਕਿਸਤਾਨ 'ਚ, ਕਿਸੇ ਨਾ ਕਿਸੇ ਹਵਾਲੇ ਨਾਲ ਤੁਹਾਡੇ ਘਰ ਦਾ ਜ਼ਿਕਰ ਤਾਂ ਆਉਂਦਾ ਹੀ ਆਉਂਦਾ। ਠੀਕ ਹੈ ਨਾ ਜੀ, ਉਹ ਢਾੜੀ ਦਾ ਹੋ ਜਾਵੇ, ਗੋਲਡਨ ਦਾ ਹੋ ਜਾਵੇ, ਕੋਈ ਡੱਬਾ ਵਾਲੇ ਦਾ ਹੋ ਜਾਵੇ ਜਾਂ ਫਲਾਣੇ ਦਾ, ਜਿਹੜਾ ਜਿਹੜਾ ਵੀ ਹੋਵੇ ਤੁਹਾਡੇ ਕਬੂਤਰ ਨੇ, ਉਹਨਾਂ ਦੇ ਵਿੱਚ ਦੋਸਤ ਜਦੋਂ ਆਪਣੇ ਇਲਾਕਾ ਹੀ ਕਬੂਤਰਾਂ ਦਾ ਜਿਹੜਾ ਨਾ ਉਹ ਟੱਚ ਦਿੰਦੇ ਆ ਨਾ, ਜਦੋਂ ਆਰਟੀਸ਼ਨ ਕਰਦੇ ਆ, ਉਹਨਾਂ ਦੇ ਰਿਜ਼ਲਟ ਨਾਰਾਜ਼ ਨਹੀਂ ਹੋਣਾ ਜਿਹੜੀ ਮੈਂ ਗੱਲ ਕਰਨ ਲੱਗਾ, ਗੱਲ ਜਿਹੜੀ ਉਹੀ ਜਿਹੜੀ ਜਿਹੜੀ ਨਜ਼ਰ ਆ ਰਹੀ ਹੁੰਦੀ, ਉਹ ਤੁਹਾਡੇ ਨਾਲੋਂ ਹੋਰ ਜ਼ਿਆਦਾ ਬਿਹਤਰ ਹੋ ਜਾਂਦਾ ਜੀ ਜੀ। ਅਤੇ ਜੇ ਤੁਸੀਂ, ਮੈਂ ਹਾਲੇ ਮੇਰਾ ਸਵਾਲ ਮੁਕੰਮਲ ਨਹੀਂ ਹੋਇਆ, ਉਹ ਹੋਰ ਜ਼ਿਆਦਾ ਪਹਿਲੇ ਨਾਲੋਂ ਬਿਹਤਰ ਸ਼ਕਲ ਇਖਤਿਆਰ ਕਰਦੇ ਨੇ, ਸ਼ਕਲਾਂ ਤਾਂ ਉਹਨਾਂ ਦੀ ਚੇਂਜ ਹੋ ਰਹੀਆਂ ਨੇ, ਬਾਜ਼ ਕਾਤ ਉਹ ਰੰਗ ਰੂਪ ਵੀ ਰਹਿ ਜਾਂਦਾ। ਮੈਂ ਮਤਲਬ ਕਈ ਜਗ੍ਹਾ 'ਤੇ ਗਿਆ, ਉਹ ਤੁਹਾਡੇ ਕਬੂਤਰਾਂ ਦਾ ਉਹਨਾਂ ਨੇ ਵਿੱਚ ਮਤਲਬ ਫਰਜ਼ ਕੀਤਾ ਗੋਲਡਨ ਟੱਚ ਕੀਤਾ। ਫੈਸਲਾਬਾਦ ਦੇ ਹਵਾਲੇ ਨਾਲ ਮੈਂ ਜ਼ਿਕਰ ਕਰਦਾ ਜੀ, ਮੇਰੇ ਬਹੁਤ ਹੀ ਪਿਆਰੇ ਦੋਸਤ ਹੈਗੇ ਆ ਜਨਾਬ ਮਲਕ ਅਬਾਸ ਸਾਹਿਬ ਨਵਟੀ ਪੁੱਲ ਉਹਨਾਂ ਦਾ, ਉਹਨਾਂ ਦੇ ਕਬੂਤਰ ਇਸ ਸੀਜ਼ਨ 'ਚ ਰਾਤ ਰਹਿ ਜਾਂਦੇ ਸੀਗੇ, ਉਹ ਮੈਂ ਨਾ ਬੈਠਾ ਉਹਨਾਂ ਕੋਲ, ਅਤੇ ਉਹਨਾਂ ਨੇ ਮੈਨੂੰ ਇੱਕ ਗੋਲਡਨ ਕਬੂਤਰ ਦਾ ਨਾ ਸ਼ੌਕ ਕਰਵਾਇਆ, ਅਤੇ ਉਹ ਉਸਤਾਦ ਭੋਲੇ ਅੱਡੇ ਵਾਲੇ ਦੇ ਸ਼ਾਗਿਰਦ ਆ ਜੀ, ਫੈਸਲਾਬਾਦ ਦਾ ਬੜਾ ਮਾਇਆਨਾਥ ਕਬੂਤਰ ਹੋਇਆ ਕਬੂਤਰਬਾਦ ਆ ਜੀ, ਔਰ ਉਹਨਾਂ ਦਾ ਜਿਹੜਾ ਨਾ ਆਪਣਾ ਪੈਂਤੀਆਂ ਵਾਲੇ ਨਾਂ ਤੋਂ ਮਸ਼ਹੂਰ ਸੀ ਉਹਨਾਂ ਕੋਲ, ਪੈਂਤੀਆਂ ਵਾਲੇ ਕਬੂਤਰ ਹੋਣ ਵੀ ਬਹੁਤ ਆਲਾ ਪਏ। ਉਸਤਾਦ ਦੇ ਮੋਹਤਰਮ ਵੀ ਬੈਠੇ ਸੀ, ਮੈਂ ਗੱਲਾਂ ਕਰਦਿਆਂ ਕਰਦਿਆਂ ਮੈਂ ਕਿਹਾ ਜੀ ਉਸਤਾਦ ਜੀ ਤੁਹਾਡੇ ਕੋਲ ਤਾਂ ਪੈਂਤੀਆਂ ਵਾਲੇ ਦੂਜੇ ਸੀ, ਅਤੇ ਤੁਸੀਂ ਮੈਂ ਕਿਹਾ ਹੁਣ ਦੂਜੀਆਂ ਭਰਤੀਆਂ ਵੀ ਸ਼ੁਰੂ ਕੀਤੀਆਂ ਹੋਈਆਂ। ਉਹਨਾਂ ਨੇ ਕਿਹਾ ਜਨਾਬ ਕੁਝ ਗੋਲਡਨ ਕਬੂਤਰ ਬਹੁਤ ਨਾਯਾਬ ਮੇਰੇ ਕੋਲ ਆਇਆ ਸੀ, ਦਾਰਾ ਇੱਥੋਂ ਹੀ ਆਏ ਹੋਣਗੇ ਜਾਂ ਇੱਧਰੋਂ ਉੱਧਰੋਂ ਆ ਗਏ ਹੋਣਗੇ, ਉੱਧਰੋਂ ਅਗਲੇ ਬਣਾ ਆ ਗਏ ਹੋਣਗੇ,
ਤੇ ਇਹ ਕਬੂਤਰ ਕਹਿੰਦਾ ਯਾਰਾ ਜਦੋਂ ਅਸੀਂ ਇਹਨਾਂ 'ਚ ਆਪਣੇ ਪਾਏ ਨਾ ਇਹਨਾਂ 'ਚ ਬਟੇਰਿਆਂ 'ਚ ਅਲੀ ਵਾਲੇ ਉਹਨਾਂ ਕੋਲ ਕਬੂਤਰ, ਉਹਨਾਂ ਨੇ ਮੈਨੂੰ ਇੱਕ ਕਬੂਤਰੀ ਗਿਫਟ ਵੀ ਕੀਤੀ ਹੈ ਪਿਛਲੇ ਦਿਨ ਮੈਂ ਜਦੋਂ ਗਿਆ ਸੀ। ਉਹ ਮੈਂ ਤੁਹਾਨੂੰ ਉਹਦੀ ਤਸਵੀਰ ਭੇਜਵਾਵਾਂਗਾ, ਬਲਕਿ ਸ਼ਾਇਦ ਪਈ ਹੋਵੇ। ਉਹ ਕਹਿੰਦਾ ਯਾਰਾ ਅਸੀਂ ਇਹਨਾਂ ਨਾਲ ਨਾ ਇਸ ਗੋਲਡਨ ਕਬੂਤਰ ਨੂੰ ਟੱਚ ਕਰਦੇ ਪਏ ਹਾਂ ਅਤੇ ਸਾਡਾ ਰਿਜ਼ਲਟ ਕਿਆ ਹੀ ਬਾਤ। ਉਹ ਇਹ ਮੀਆਂ ਸਾਹਿਬ ਜੇ ਫਰਜ਼ ਕੀਤਾ ਤੁਸੀਂ ਇਹਨਾਂ ਤੁਹਾਡੇ ਕਬੂਤਰਾਂ 'ਚ ਦੇਖਿਆ ਜਾਵੇ, ਜਿੱਦਾਂ ਟਾੜੀਆਂ ਦੇ 'ਚ ਅਲੀ ਵਾਲੇ ਟੈਪ ਕਬੂਤਰਾਂ ਦਾ ਪਹਿਲਾਂ ਵੀ ਅਤੇ ਮੇਰਾ ਖਿਆਲ ਟੱਚ ਟੁੱਚ ਹੋਏਗਾ, ਅਤੇ ਜਦੋਂ ਅੱਛਾ ਇਹ ਪੁਰਾਣੇ ਦੇ ਚੱਲੇ ਆ ਰਹੇ, ਅਤੇ ਜੇ ਤੁਸੀਂ ਇਹਨਾਂ ਨਾਲ ਕਰਦੇ ਹੋ ਤਾਂ ਉਹਨਾਂ ਦਾ ਰੰਗ ਰੂਪ ਵੀ ਚੇਂਜ ਨਹੀਂ ਹੋਏਗਾ ਅਤੇ ਉਹ ਸਿਸਟਾ ਵੀ ਉਹ ਮਤਲਬ ਬਿਹਤਰ ਹੋ ਸਕਦਾ। ਕਲਰ 'ਚ ਫਰਕ ਆਏਗਾ ਫਿਰ ਜਿਹਦੀ ਭਾਈ ਹੁੰਦਾ ਹੈ ਆਪਣੇ ਆਪਣੇ ਨਾਲ ਇਲਾਕੇ ਦਾ ਫਰਕ ਹੁੰਦਾ। ਅੱਛਾ, ਯਾਨੀ ਕਿ ਫੈਸਲਾਬਾਦ ਦੇ ਮੌਸਮ ਦਾ, ਕਸੂਰ ਦੇ ਮੌਸਮ ਦਾ ਗਰਮੀ ਉੱਧਰ ਵੀ ਗਰਮੀ ਹੈਗੀ, ਪਰ ਉਹਨਾਂ ਨੇ ਆਪਦੇ ਇਲਾਕੇ ਦੇ ਹਿਸਾਬ ਨਾਲ ਕਬੂਤਰ ਤਿਆਰ ਕੀਤੇ ਨੇ। ਅਸੀਂ ਜਿਹੜੇ ਆਪਣੇ ਕਸੂਰ ਦੇ, ਲਾਹੌਰ ਦੇ, ਮੁਲਤਾਨ ਦੇ ਜਿਹੜੇ ਵੀ ਇਲਾਕੇ ਦੇ, ਯਾਨੀ ਕਿ ਕੋਈ ਅਗਰ ਉਹਨਾਂ ਨੇ ਕੋਈ ਗੋਲਡਨ ਕਬੂਤਰ ਪਾਇਆ, ਅਗਰ ਉਹਨਾਂ ਦੇ ਪਿੱਛੇ ਬੇਸ ਦੇਖੀ ਜਾਏ ਸ਼ਾਇਦ ਹੋ ਸਕਦਾ, ਕਿਉਂਕਿ ਉਹ ਆਪਣੇ ਪਿੱਛੋਂ ਕਿਸੇ ਘਰ ਦਾ ਕਬੂਤਰ ਨਿਕਲ ਸਕਦਾ। ਸਹੀ, ਜਾਂ ਤਾਂ ਹੋਵੇ ਨਾ ਕੋਈ ਉਹਨਾਂ ਨੇ ਆਪਣੀ ਆਪਦੀ ਨਸਲ ਤਿਆਰ ਕੀਤੀ ਹੋਵੇ ਸਾਹਮਣੇ ਲੈ ਕੇ ਆਏ ਹੋਣ, ਫਿਰ ਤੇ ਆਪਾਂ ਮੰਨ ਲਈਏ ਕਿ ਕਬੂਤਰ ਜ਼ਿਆਦਾ ਅੱਛੇ ਨੇ, ਜੇੜ ਚ ਨੀ ਬਹਿ ਰਹੇ, ਰਾਤ ਰਹਿ ਕੇ ਆ ਰਹੇ ਨੇ, ਜੇੜ ਚ ਤੇ ਆਪਣੇ ਵੀ ਰਾਤ ਰਹਿ ਕੇ ਅਗਲੇ ਦਿਨ ਆ ਜਾਂਦੇ। ਸਹੀ, ਯਾਨੀ ਕਿ ਮਕਸਦ ਇਹ ਹੋਇਆ ਕਿ ਟਾਈਮ ਕੈਲਕੂਲੇਟ ਕਰੀਏ ਤੇ ਸੇਮ ਉਹੀ ਹੈ, ਸਿਰਫ ਥੋੜ੍ਹਾ ਰੰਗ ਰੂਪ ਚੇਂਜ ਹੋਏਗਾ। ਹਾਂਜੀ, ਰੰਗ ਰੂਪ ਠੀਕ ਹੋ ਗਿਆ। ਇਹ ਵੀ ਗੱਲ ਦੇਖੋ, ਗੱਲ ਹੈ ਨਾ, ਗੱਲ ਨਾਲ ਗੱਲ ਨਿਕਲਦੀ ਹੈ ਨਾ। ਲਓ ਜਨਾਬ, ਹਾਦੀ ਰਾਜਪੂਤ ਤੁਹਾਡਾ ਜਨਾਬ ਪਲੋਠੀ ਦਾ ਨਹੀਂ, ਇਹ ਆ ਭਰੋੜੀ ਦਾ ਸ਼ਗਲ ਜਿਹੜਾ ਸੀਗਾ, ਹਾਂਜੀ ਉਹ ਸਾਡੇ ਨਾਲ ਆ ਜੀ ਦੁਬਈ ਤੋਂ ਜੀ, ਅਤੇ ਇਹਨਾਂ ਦਾ ਨਾਮ ਆ ਪੂਰਾ ਜਿਹੜਾ ਹਾਦੀ ਰਾਜਪੂਤ ਆਫ ਦੁਬਈ। ਇਹ ਤਿੰਨ ਵਾਰੀ ਇਹਦੇ ਕੋਲ ਨਾ ਮੋਟਰਸਾਈਕਲ ਹੀ ਨਹੀਂ ਚੱਲਣ ਦੀ, ਤਿੰਨ ਵਾਰੀ ਫੇਲ ਹੋ ਗਿਆ। ਜਿੰਨੇ ਵੀ ਕਬੂਤਰ ਨੇ ਦੁਨੀਆਂ ਚ ਹੁਣ ਇੱਥੇ ਮਸ਼ਹੂਰ ਹੋਏ, ਕਰਾਚੀ ਤੱਕ ਸਾਰੀ ਦੁਨੀਆਂ ਚ ਮੀਆਂ ਸਾਹਿਬ ਦੇ ਹਰ ਪਾਸੇ ਕਬੂਤਰ। ਮੈਂ ਨਾ ਅੱਜ ਸ਼ੇਖ ਸਾਹਿਬ ਕੋਲ ਭਾਈ ਸ਼ਬੀਰ ਬੈਠਾ ਸੀ ਨਾ, ਜਦੋਂ ਗੱਪਸ਼ਪ ਕਰਦੇ ਪਿਆ ਉੱਥੇ, ਮੈਂ ਨਾ ਇਹ ਗੱਲ ਕਰਦਾ ਪਿਆ ਸੀ ਕਿ ਮਾਲਕ ਨੇ ਇਸ ਛੋਟੇ ਜਿਹੇ ਸ਼ਹਿਰ ਨੂੰ ਇੰਨੀ ਇੱਜ਼ਤ ਦਿੱਤੀ ਹੈ ਨਾ, ਔਰ ਬਹੁਤ ਪਹਿਲਾਂ, ਸਦੀਆਂ ਪਹਿਲਾਂ, ਸਦੀਆਂ ਪਹਿਲਾਂ। ਦੇਖੋ ਤੁਸੀਂ ਜੇ ਪਹਿਲਾਂ ਪਿੱਛੇ ਚੱਲੋ ਤੇ ਬਜ਼ੁਰਗਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਨਾ, ਬਜ਼ੁਰਗਾਂ ਤੋਂ ਸ਼ੁਰੂ ਕਰੀਏ ਤੇ ਬਾਬਾ ਬੁੱਲੇ ਸ਼ਾਹ ਸਰਕਾਰ ਹੋ ਗਿਆ, ਜਮਾਲ ਸਰਕਾਰ ਹੋ ਗਏ, ਠੀਕ ਹੈ ਨਾ, ਚਿਸ਼ਤੀ, ਹਾਂਜੀ ਹਾਂਜੀ, ਮਤਲਬ ਇਹ ਏਡੇ ਏਡੇ ਵੱਡੇ ਲੋਕ ਇਹਨਾਂ ਤਖਾਰੇ ਤੇ ਸਿਰਸਾ ਇੱਕ ਲਾਦਾ ਹੈ ਨਾ ਕਿ ਇਸ ਨਾਵਾਂ ਤੋਂ ਵੀ ਇਸ ਸ਼ਹਿਰ ਨੂੰ ਨਵਾਜਿਆ ਗਿਆ। ਅੱਜ ਅਸੀਂ ਕਿਤੇ ਵੀ ਜਾਈਏ ਬਾਬੇ ਬੁੱਲੇ ਸ਼ਾਹ ਦੇ ਸ਼ਹਿਰ ਚੱਲੇ ਹਾਂ ਜੀ, ਠੀਕ ਹੈ ਜੀ। ਅੱਛਾ, ਇਸ ਤੋਂ ਬਾਅਦ ਜੇ ਫਰਜ਼ ਕੀਤਾ ਅਸੀਂ ਅੱਗੇ ਆ ਜਾਂਦੇ ਹਾਂ, ਮਤਲਬ ਦੁਨੀਆਦਾਰੀ ਦੇ ਹਵਾਲੇ ਨਾਲ, ਇਹ ਤੇ ਹੋ ਗਿਆ ਦੀਨੀ ਲਗਾਓ ਦੇ ਹਵਾਲੇ ਨਾਲ, ਫਿਰ ਤੁਹਾਨੂੰ ਮਲਕਾ ਤਰਨ ਦਾ ਨਾਂ ਆਉਂਦਾ ਹੈ, ਠੀਕ ਹੈ ਨਾ, ਉਹਨੇ ਵੀ ਦੁਨੀਆ ਤੇ ਰਾਜ ਕੀਤਾ ਜੀ ਆਪਣੀ ਗਾਇਕੀ ਨਾਲ ਜੀ। ਲਤਾ ਵਰਗੀ ਜਿਹੜੀ ਹੈ ਬਹੁਤ ਵੱਡੀ ਗੁਲੂਕਾਰਾ, ਉਹ ਕਹਿੰਦੀ ਸੀ ਕਿ ਮੇਰੀ ਭਗਵਾਨ ਹੈ ਜੀ, ਹੈ ਮਤਲਬ ਇਹ ਆਜ਼ਾਦ ਹੁੰਦੇ ਆ। ਫਿਰ ਜੇ ਤੁਸੀਂ ਸਪੋਰਟਸ ਦੇ ਹਵਾਲੇ ਨਾਲ ਜੇ ਤੁਸੀਂ ਇਹਨੂੰ ਟੱਚ ਕਰਦੇ ਹੋ ਸ਼ਹਿਰ ਨੂੰ, ਤੇ ਕਬੂਤਰਬਾਜ਼ੀ ਦਾ ਇੱਕ ਐਸਾ ਉਹ ਮਤਲਬ ਸਿਲਸਿਲਾ ਚੱਲਿਆ ਇੱਥੇ, ਗੋ ਕਿ ਪਾਰਟੀਸ਼ਨ ਤੋਂ ਪਹਿਲਾਂ ਵੀ ਇੱਥੇ ਮੈਂ ਤੁਹਾਡਾ ਉਹ ਦੜਬਖਾਨਾ ਦੇਖਿਆ ਜਿੱਥੇ ਉਹ ਬਣਿਆ ਸਾਰਾ, ਦੜਬੀ ਇੱਥੇ ਹੁੰਦੀ ਸਾਰੀਆਂ, ਇਹ ਇਹ ਵੀ ਹਾਂ, ਇੱਕ ਇਹ ਤੇ ਸਿਆਲਕੋਟ ਦੇ ਵਿੱਚ, ਹੋਰ ਕਿਤੇ ਪੂਰੇ ਪਾਕਿਸਤਾਨ 'ਚ ਕਿਤੇ ਨਹੀਂ ਹੈਗਾ ਜੀ, ਠੀਕ ਹੈ ਨਾ। ਸ਼ਾਇਦ ਕਰਾਚੀ ਵੀ ਹੋਵੇ ਸ਼ਾਇਦ, ਲੇਕਿਨ ਇਹ ਮਤਲਬ ਇਸ ਸ਼ਹਿਰ ਨੂੰ ਹੀ ਆਜ਼ਾਦ ਨੇ, ਸਿਆਲਕੋਟ ਨੂੰ ਤੇਨੂੰ, ਇੱਥੇ ਬਕਾਇਦਾ ਇਹ ਚੀਜ਼ਾਂ ਸਾਰੀਆਂ ਹੁੰਦੀ ਸੀ। ਔਰ ਮੀਆਂ ਸਾਹਿਬ ਤੁਹਾਡੇ ਉਹ ਬਕਾਇਦਾ ਨਾਲ ਜਿਹੜੇ ਨਾ ਉਹ ਉੱਤੇ ਦੜਬੇ ਬਣੇ ਹੋਏ ਨੇ, ਉਹ ਮੰਡੀ ਜੀ ਦੀ ਸ਼ਕਲ ਬਣ ਕੇ ਜਿੱਥੇ ਹਾਂ ਉੱਥੇ ਜਿੱਥੇ ਕਬੂਤਰ ਗਜਾਏ ਜਾਂਦੇ ਸੀ। ਹਾਂਜੀ ਉਹ ਸਾਰੀਆਂ ਜਿਹੜੀਆਂ, ਹਾਂਜੀ ਹਾਂਜੀ। ਅੱਛਾ ਉਹ ਨਾ ਆਪਣਾ ਫਿਰ ਇਹ ਜਦੋਂ ਸਪੋਰਟਸ ਆਈ ਇਹਦੇ ਹਵਾਲੇ ਨਾਲ ਤੁਹਾਨੂੰ ਜਿਹੜਾ ਮੀਆਂ ਸਾਹਿਬ ਦਾ ਘਰਾਣਾ, ਫਿਰ ਉੱਦਾਂ ਤਾਂ ਮਤਲਬ ਹੁਣ ਮਿਸਤਰੀ ਦਾ ਘਰ ਜਿਹੜਾ ਵੀ ਬਹੁਤ ਵੱਡਾ ਘਰ ਹੈ ਜੀ, ਉਡਾਨ ਦੇ ਹਵਾਲੇ ਨਾਲ ਉਹਨਾਂ ਦਾ ਜ਼ਿਕਰ ਖੈਰ ਕਹਿ ਲਓ ਕਿ ਹਰ ਜਗ੍ਹਾ ਹੀ। ਹਾਂਜੀ ਉਹ ਪੁਰਾਣੀ ਵੀ, ਉਸ ਤੋਂ ਬਾਅਦ ਹਾਂਜੀ ਸੰਦ ਵਿੱਚ ਉਹਨਾਂ ਨੇ ਰਿਕਾਰਡ ਤੋੜਿਆ ਸੀ, ਹਾਂਜੀ ਬਾਅਦ ਮੀਆਂ ਸਾਹਿਬ, ਹਾਂ ਫਿਰ ਹੁਣ ਜਿਹੜਾ ਇਹ ਜਿਹੜੇ ਦੋ ਜੇਤੀ ਭਾਈ
अपने जेडे मियां साहब ने कबूतर तैयार किए सन ना जी ये मैदान च लिया के वहा के फिर उन्हां दे अचार पैन मिस्त्री साहबान ने कबूतर मैदान च कढे ही नहीं पिंडी कठे गए ते पिंडी आपां शाह साहब दी छाते बैठे सीगे ते मैं जदों थल्लों आया ते तुसीं शौक करदे पए सी उदों ते आंदिया मैं एक कबूतर तुहाडे अच फड़िया देखिया ते मुड़ के मैं कहा जी मैनूं वी शौक करा करवाओ ओ मैं कबूतर देख के ते मुड़ के मैं तुहाडे कान च गल कीती थोड़ा लागे हो के ओ मैं ये कहा कि जनाब मियाँ साहब इन्ने अच्छे कबूतर भी दे दीदे ते तुसी एक बड़ा तरीखी जवाब दिता सी मैनूं उदों कि जवेद साहब जे किसी अच्छे दवांगे ते फिर को साडे को दोबारा आएगा उन्हां को अच्छे उड़नगे ते फिर सारी गल होएगी हाँ जी बिलकुल इस तरह हाँ जी अपने घर कबूतर पैने कबूतर अज मियां साहब का भी ना कोई खत्म हो खत्म हो जाते हाँ यानी कि ओ ये जड़ी ना अपना शबीर भाई ये अल्लाह पाक दी सुन्नत है कि जे तुसी तकसीम कर दियो ना क्योंकि सब तो वड्डा मालक तकसीम करने वाला ओ है ठीक है ना जी ओ तकसीम करने वाले नूं पसंद नहीं करता ठीक है जे तुसी तकसीम कीती है एक तो ओ ताड़ी जगह जगह ना कढेगी ते मेरे उस्ताद मोहतरम कहंदे सी कि पुत्तर जिस इलाके च एक अच्छा कबूतर चलिया ना हसन साहब मेरे साथ जिहड़े सी ना चौंक घंटा घर फैसलाबाद वाले उस इलाके दे जिहड़े छाते ते एक कबूतर जाएगा ना उस दी वजह तो सारे इलाके दे कबूतर अच्छे हो जाणगे ते मैं कहा कि बाऊ जी वह कितना अच्छे हो गए जी छाते एक ते गए सारे उन्होंने कहा उरा कोई बच्चा डिगेगा कभी वह भुड़क जाएगा कभी उरा कोई पुत्र भुड़क जाएगा ठीक है ना जी वह जो जाणगे वह अगर अगे क्रॉस करेंगे क्रॉस तर क्रॉस अगां तो अगां तो अगां वो ताडे कबूतर अच्छे हो जाएंगे सारे ये प्रैक्टिकली देखा गया वो अच्छे देखे गए जी लो जी मेरे नाल कुछ बहुत प्यारे सक बाबा साहब कराची तो मेरे नाल आए ने जी लो जी साढ़े नाल हुण रले जी मियाँ यासिन साहब कज़न ने जी अपना मियाँ माज साहब मियाँ साहब अपना सक बाबा साहब नासी तो तलक इन्हों का जी कराची तो सानू वाच करते पे ने जी बहुत अच्छे प्लेयर ने माशाला जी उनासी बाऊ जी वाले इन्हों का इलाका मैं इन्हों का शौक हाँ जी बिल्कुल इस तरह जी ये सक भाई बहुत अच्छे प्लेयर ने माशाला जी तो खान साहब के बड़े अच्छे दोस्त ने जी लो जी जैगम फैसल साढ़े नाल आए जी तुहाडे इलाके दे जी माशाला जी बिल्ले भाई तो थोड़ा कैमरा कर दिए जी तो जी बिलाल नवाज सानू पिंडी तो जी वेलकम होगा जी बिलाल भाई जनाब आदि राजपूत ऑफ दुबई क्योंकि नाराज हो जाता कहिंदा दुबई नाल नहीं कहिंदे थे वो पहला दुबई जनाब जी उस्ताद अब्बास मुगल साहब जनाब फैसलाबाद तो जी हाफिज़ फुरकान ते दे दोस्त ते मोइन नवाज घूमन दे जनाब जिन्हां ने तुहानू रुस्तमे कसूर बनाया जी उन्होंने बहुत प्यारे शुगर जी उन्होंने जी ठीक है जी वह भी साढ़े नाल ने जी माशाला जी अच्छा जी उस तो बाद जनाब चौधरी शुएब साहब साढ़े नाल आए हैं जी वेलकम होगा जनाब जी यानी कि जिन्हें भी दोस्त है जिन्हों का मैं जिक्र नहीं कर रहा जी मियाँ आदल साहब मुहम्मद आदल वेलकम हो गया जनाब सारे साढ़ा सलाम है सब दोस्तों जी दोस्तों मैं ना कल इंशाल्लाह ताला 10 to 11 बजे मियाँ साहब ना लाइव होवे जी तुम शौक भी करवावे जी मियाँ विकास ही साढ़े नाल आया जी ਤੁਹਾਡਾ ਜਨਾਬ ਤੁਹਾਡਾ ਤੁਹਾਡੀ ਖਿਲਾਫਤ ਆਈ ਹੈ ਜਨਾਬ ਸਾਡੇ ਨਾਲ ਜੀ ਹੈ ਤੁਹਾਡੀ ਖਿਲਾਫਤ ਵੀ ਸਾਡੇ ਨਾਲ ਇਸ ਟਾਈਮ ਜੁੜੀ ਹੋਈ ਹੈ ਜਨਾਬ ਹਾਂਜੀ ਲਓ ਦੋਸਤੋ ਅਸਲ 'ਚ ਨਾ ਬਹਾਨਾ ਅਤੇ ਸਾਰਾ ਜਿਹੜਾ ਨਾ ਉਹ ਹੈਗਾ ਜੀ ਗੈਟ ਟੂਗੈਦਰ ਹੁੰਦਾ ਕਿ ਜਦੋਂ ਆਈਏ ਅਤੇ ਸਾਡੇ ਜਿਹੜੇ ਵੱਡੇ ਉਹ ਕਹਿ ਗਏ ਨੇ ਕਿ ਜੇ ਤੁਸੀਂ ਅਸਲ ਸ਼ੌਕੀਨ ਹੋ ਨਾ ਅਸਲ ਫਿਰ ਤੁਸੀਂ ਰੋਜ਼ ਲੜਨਾ ਮੈਦਾਨ 'ਚ ਕਬੂਤਰਾਂ ਦੇ ਨਾਲ ਆਪ ਨਹੀਂ ਕਬੂਤਰ ਬਾਹਾਂ ਟੰਗੀਆਂ ਹੁੰਦੇ ਲੜਨਾ ਨਹੀਂ ਉਹ ਲੜਨਾ ਰੋਜ਼ ਹੈ ਅਤੇ ਲੇਕਿਨ ਜਿਹੜਾ ਨਾ ਉਹ ਸ਼ਾਮ ਨੂੰ ਬੈਠ ਕੇ ਇਕੱਠਿਆਂ ਚਾਹ ਵੀ ਨਾਲ ਪੀਣੀ ਹੈ ਠੀਕ ਹੋਗਾ ਜੀ ਚਾਹ ਵੀ ਪੀਣੀ ਹੈ ਕਰਨਾ ਅਤੇ ਸ਼ੌਕ ਨੂੰ ਸ਼ੌਕ ਰਹਿਣ ਦਿਓ ਅਤੇ ਉਹ 'ਚ ਲੜਾਈ ਝਗੜੇ ਨਾ ਕਰੋ ਅਤੇ ਮਜ਼ੇ ਲਵੋ ਮਜ਼ੇ ਲਓ ਜੀ ਲਓ ਜੀ ਜਨਾਬ ਸਭ ਦੋਸਤਾਂ ਨੂੰ ਆਪਣੇ ਨਾਲ ਤੇਰੇ ਨਾਲ ਸੋਹਣਾ ਬਣਦਾ ਜੀ ਲੇਕਿਨ ਇੰਨਾ ਸੋਹਣਾ ਹੈ ਨਹੀਂ ਲਓ ਜੀ ਹੈ ਲੋਕ ਜੀ ਛੇਕਾ ਭਾਜਨ
ਸਾਡੇ ਕੋਲ ਮੇਰੇ ਕੋਲ ਛੋਟਾ ਮੁੰਡਾ ਮੇਰੀ ਗਲੀ 'ਚ ਉਹਦਾ ਨਾਮ ਹੈ ਛਿੱਕੇ ਦੀ ਜਗ੍ਹਾ ਛਿੱਕਾ ਰੱਖਿਆ ਸੀ ਛਿੱਕਾ ਉਹ ਜੋ ਛੋਟਾ ਹੁੰਦਾ ਸੀ ਨਾ ਗੇਮਾਂ ਖੇਡ ਲੈਂਦਾ ਸੀ ਅਤੇ ਅਕਸਰ ਲੜ ਪੈਂਦਾ ਸੀ ਬੱਚਿਆਂ ਨਾਲ ਉਹ ਜਦੋਂ ਲੜਨਾ ਕਰਨਾ ਨਾ ਉਹਨੇ ਉਹਨੇ ਲੜਾਈ ਕਿਤੇ ਹੋਣੀ ਕਰਨੀ ਉਹ ਮੇਰਾ ਸਿੱਕਾ ਉਹ ਜਿਹੜਾ ਸਿੱਕਾ ਖੋਲਿਆ ਇਹਨੇ ਸਿੱਕਾ ਵਿੱਚ ਫਸਾਤਾ ਉਹ ਉਹਨੂੰ ਸਿੱਕਾ ਨਹੀਂ ਸੀ ਕਹਿਣਾ ਤਾ ਉਹ ਕਹਿੰਦਾ ਛਿੱਕਾ ਉਹਦਾ ਨਾਂ ਹੀ ਪਾਤਾ ਜੀ ਛਿੱਕਾ ਉਹ ਛਿੱਕੇ ਵਾਲਾ ਉਹ ਛਿੱਕੇ ਅੱਛਾ ਜੀ ਲਓ ਜੀ ਆਪਣਾ ਬਿੱਲਾ ਭਾਈ ਨਾ ਤੁਹਾਡੇ ਵਾਲ ਮਾਸ਼ਾਅੱਲਾ ਬਹੁਤ ਸੋਹਣੇ ਆ ਜੀ ਇਸ ਟਾਈਮ ਖਿਲਰੇ ਹੋਏ ਦੇਸ਼ ਅੰਦਰਾਂ ਜੀ ਕਿਆ ਬਾਤ ਆ ਜੀ ਲਓ ਜੀ ਬੀਆ ਸਾਹਿਬ ਇਨਸ਼ਾਅੱਲਾ ਤਾਲਾ ਜੀ ਫਿਰ ਜੀ ਕੱਲ੍ਹ ਇਨਸ਼ਾਅੱਲਾ ਤਾਲਾ ਹੈ ਕੱਲ੍ਹ ਆਪਾਂ ਦੋਸਤੋ ਕੱਲ੍ਹ ਇਨਸ਼ਾਅੱਲਾ ਤਾਲਾ 10 ਤੋਂ 11 ਵਜੇ ਮੀਆਂ ਸਾਹਿਬ ਲਾਈਵ ਹੋਣਗੇ ਕੁਝ ਨਈ ਆਰਟਿਸਟ ਕੀਤੀ ਆ ਤੁਹਾਨੂੰ ਸ਼ੌਕ ਕਰਵਾਇਆ ਜਾਵੇਗਾ ਜੀ ਲਓ ਜੀ ਇਹ ਆ ਲਓ ਜੀ ਫਿਰ ਇਹ ਇੱਧਰਾਂ ਕਰਦੀ ਹੈ ਜੀ ਔਰ ਹੁਣ ਮੈਂ ਆ ਰਿਹਾ ਵਿੱਚ ਹੁਣ ਨਹੀਂ ਤੂੰ ਆ ਰਿਹਾ